ਸ਼੍ਰੀ ਫਤਿਹਗੜ੍ਹ ਸਾਹਿਬ ਵਿੱਚ ਅੱਜ ਪੰਥਕ ਅਕਾਲੀ ਲਹਿਰ ਸ਼ੁਰੂ ਕੀਤੀ ਗਈ। ਇਸ ਮੌਕੇ ਜਥੇ ਦੇ ਪ੍ਰਧਾਨ ਜਥੇਦਾਰ ਰਣਜੀਤ ਸਿੰਘ ਦੇ ਨਾਲ ਹੋਰ ਵੀ ਧਾਰਮਿਕ ਜਥੇਬੰਦੀਆਂ ਦੇ ਆਗੂ ਮੌਜੂਦ ਸਨ। ਇਸ ਸਮੇਂ ਜਥੇਦਾਰ ਰਣਜੀਤ ਸਿੰਘ ਨੇ ਬੋਲਦੇ ਹੋਏ ਕਿਹਾ ਕਿ ਅਸੀਂ ਨਿਰੋਲ ਧਾਰਮਿਕ ਪਾਰਟੀ ਬਣਾਈ ਹੈ ਜੋ AGPC ਨੂੰ ਬਾਦਲਾਂ ਦੇ ਚੰਗਲ 'ਚੋਂ ਕੱਢਣ ਦੇ ਲਈ ਬਣਾਈ ਗਈ ਹੈ, ਇਹ ਰਾਜਨੀਤੀ ਵਿੱਚ ਨਹੀਂ ਆਵੇਗੀ। ਇਸ ਮੌਕੇ ਉਹਨਾਂ ਨੇ ਸਰਕਾਰ ਨੂੰ ਕਿਹਾ ਕਿ ਕਾਲੀ ਸੂਚੀ ਵਿੱਚ ਜੋ ਸਿੱਖਾਂ ਨੂੰ ਕੱਢਿਆ ਜਾ ਰਿਹਾ ਹੈ ਉਹਨਾਂ ਬਾਰੇ ਸਪੱਸ਼ਟ ਕਰਨ। ਉੱਥੇ ਹੀ ਸਰਕਾਰ ਦਾ ਧੰਨਵਾਦ ਕੀਤਾ ਹੈ ਜੋ ਕਿ ਸਜ਼ਾ ਭੁਗ ਚੁੱਕੇ ਕੈਦੀਆਂ ਨੂੰ ਰਿਹਾਅ ਕਰ ਰਹੀ ਹੈ। ਇਸ ਮੌਕੇ 'ਤੇ ਜਥੇਦਾਰ ਰਣਜੀਤ ਸਿੰਘ ਅਤੇ ਭਾਈ ਰੰਧਾਵਾ ਨੇ ਕਿਹਾ, ਇੱਕ ਬਾਬੇ ਕਿਆਂ ਦੀ ਪਾਤਸ਼ਾਹੀ ਸੀ, ਉਹਦੇ 'ਤੇ ਬਾਬਰ ਕੇ ਰਾਜ ਕਰ ਰਹੇ ਆ ਅਤੇ ਉਹਨੂੰ ਰੋਲਦੇ ਪਏ, ਇਹਨੂੰ ਤੁਸੀਂ ਬਚਾ ਸਕਦੇ ਤਾਂ ਬਚਾ ਲਓ। ਉਹਦੇ ਲਈ ਅਸੀਂ ਤੁਰੇ ਹਾਂ, ਅਸੀਂ ਉਹਦੇ ਲਈ ਸਹਿਯੋਗ ਮੰਗਿਆ ਆਲ ਓਵਰ ਵਰਲਡ ਵਿੱਚ ਵੱਸਦੇ ਸਿੱਖਾਂ ਦਾ, ਕਿ ਤੁਹਾਡਾ ਸਾਥ ਚਾਹੀਦਾ, ਤੁਹਾਡਾ ਸਹਿਯੋਗ ਚਾਹੀਦਾ, ਤੁਸੀਂ ਸਾਡੇ ਪਿੱਠ 'ਤੇ ਹੋਵੋਗੇ ਤਾਂ ਅਸੀਂ ਇਹ ਲੜਾਈ ਜਿੱਤ ਸਕਦੇ। ਇਹ ਮਕਸਦ ਸੀ ਅਸਲ। ਅਗਲਾ ਸਟੈਪ ਕੀ ਹੋਏਗਾ ਬਾਬਾ ਜੀ? ਹਾਂਜੀ, ਅਗਲਾ ਸਟੈਪ ਸਾਡਾ ਇਹੀ ਹੋਊਗਾ ਵੀ ਅਸੀਂ ਜਿੱਥੋਂ ਤੱਕ ਪੰਜਾਬ ਦੇ ਵਿੱਚ ਜਿਹੜੀਆਂ ਮੀਟਿੰਗਾਂ ਕੀਤੀਆਂ ਸੀ 150 ਦੇ ਕਰੀਬ ਛੋਟੀਆਂ ਨੁੱਕੜ ਮੀਟਿੰਗਾਂ, ਉਹਨਾਂ ਮੀਟਿੰਗਾਂ ਦੇ ਵਿੱਚੋਂ ਅਸੀਂ ਇਹ ਵੱਡੀ ਮੀਟਿੰਗ ਬੁਲਾਈ ਹੈ। ਅਤੇ ਅਗਲਾ ਜਿਹੜਾ ਸਮਾਂ ਸਾਡਾ ਜਿੱਦਾਂ ਵੀ ਆ ਉਹ ਪੰਜਾਬ ਦੇ ਵਿੱਚ ਪਿੰਡਾਂ 'ਚ ਸਿੱਖ ਸੰਗਤਾਂ ਸਾਨੂੰ ਜਿੱਥੇ ਬੁਲਾਉਣਗੀਆਂ, ਜਿਹੜੇ ਵੀ ਪਿੰਡ 50 ਸਿੱਖ ਸਾਨੂੰ ਬੁਲਾਉਣਗੇ, ਅਸੀਂ ਉੱਥੇ ਜਾ ਕੇ ਸਾਰੀ ਗੱਲ ਦੱਸਾਂਗੇ, ਜਾਣਕਾਰੀ ਦੇਵਾਂਗੇ ਕਿ ਪ੍ਰਕਾਸ਼ ਸਿੰਘ ਬਾਦਲ ਨਿਗੋਰਾ ਹੈ, ਵਪਾਰੀ ਆ, ਅਤੇ ਇਹ ਵਫ਼ਾਦਾਰ ਗੁਰੂ ਦਾ ਨਹੀਂ ਰਾਮ ਰਹੀਮ ਦਾ ਵਫ਼ਾਦਾਰ ਆ, ਇਹ ਨੂਰ ਮਹਿਲੀਏ ਦਾ ਵਫ਼ਾਦਾਰ ਆ, ਇਹ ਨਰਕਧਾਰੀਆਂ ਦਾ ਵਫ਼ਾਦਾਰ ਆ, ਗੁਰੂ ਰਾਮਦਾਸ ਦਾ ਵਿਰੋਧੀ ਆ। ਅੱਜ ਇਹਦੀ ਵਜ੍ਹਾ ਨਾਲ ਅਕਾਲ ਤਖ਼ਤ ਜਿਹੜਾ ਗੁਰੂ ਗ੍ਰੰਥ ਸਾਹਿਬ ਵੱਲ ਪਿੱਠ ਕੀਤੀ ਖੜ੍ਹਾ, ਅਕਾਲੀ ਦਲ ਪਿੱਠ ਕੀਤੀ ਖੜ੍ਹਾ, ਪ੍ਰਬੰਧਕ ਕਮੇਟੀ ਪਿੱਠ ਕੀਤੀ ਖੜ੍ਹੀ ਆ, ਉਹ ਵਫ਼ਾ ਕਰ ਰਹੀ ਅਤੇ ਬਾਦਲ ਅਤੇ ਉਹਦੇ ਪਰਿਵਾਰ ਨਾਲ ਜਿਹੜੇ ਨਗੂਰੇ ਪਰਿਵਾਰ ਨੇ ਅਤੇ ਜਿਹੜੇ ਸਵਾਰਥੀ ਨੇ ਜਿਹਨਾਂ ਗੁਰੂ ਘਰ ਨੂੰ ਉਹਦੇ ਸਰਮਾਏ ਨੂੰ ਉਹਦੀਆਂ ਜ਼ਮੀਨਾਂ ਨੂੰ ਲੁੱਟ ਲਿਆ ਅਤੇ ਲੁਟਾ ਤਾ। ਅਸੀਂ ਨਹੀਂ ਹਾਲੀ ਜਿੰਨਾ ਚਿਰ ਇਲੈਕਸ਼ਨ ਨਹੀਂ ਆਉਂਦੇ ਸਾਨੂੰ ਉਹਨਾਂ ਦਾ ਉਸ ਇਕੱਠ ਦਾ ਕੋਈ ਫਾਇਦਾ ਨਹੀਂ। ਅਸੀਂ ਜਿਹੜਾ ਜਿੰਨਾ ਚਿਰ ਜਿਹਨਾਂ ਸਾਨੂੰ ਵੋਟ ਦੇਣੀ ਆ ਅਤੇ ਸਪੋਰਟ ਕਰਨੀ ਉਹਨਾਂ ਨੂੰ ਨਹੀਂ ਜਾਣਕਾਰੀ ਮਿਲਦੀ, ਉਨੀ ਦੇਰ ਤੱਕ ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ, ਕਿਉਂਕਿ ਮੈਂ ਦੇਖ ਰਿਹਾ ਸਾਰੇ ਜਿੰਨੇ ਵੀ ਲੋਕ ਤੁਰੇ ਫਿਰਦੇ ਨੇ ਕੋਈ ਪਿੰਡਾਂ 'ਚ ਨਹੀਂ ਜਾ ਰਿਹਾ। ਇਹ ਪੰਥਕ ਅਕਾਲੀ ਲਹਿਰ ਜਥੇਬੰਦੀ ਜਿਹੜੀ 2 ਸਾਲ ਪਹਿਲਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਨੇ ਹੋਂਦ 'ਚ ਲਿਆਂਦੀ ਸੀ, ਔਰ ਨਿਰੋਲ ਧਾਰਮਿਕ ਜਿਹਦਾ ਰਾਜਨੀਤੀ ਦੇ ਨਾਲ ਇਹਦਾ ਕੋਈ ਵਾਹ ਵਾਸਤਾ ਨਹੀਂ, ਔਰ ਉਹਨਾਂ ਨੇ ਹੋਕਾ ਦਿੱਤਾ ਸੀ ਕਿ ਅਸੀਂ ਆਪਣੇ ਗੁਰਧਾਮਾਂ ਦੇ ਵਿੱਚ ਪ੍ਰਬੰਧ ਨੂੰ ਸੁਚਾਰੂ ਕਰਨ ਲਈ ਜੋ ਅੱਜ ਸ਼੍ਰੋਮਣੀ ਕਮੇਟੀ ਦੇ ਉੱਤੇ ਪ੍ਰਬੰਧ ਦੇ ਉੱਤੇ ਉਂਗਲੀਆਂ ਉੱਠਦੀਆਂ ਨੇ ਔਰ ਜੋ ਖਾਮੀਆਂ ਨੇ ਉਹਨਾਂ ਨੂੰ ਦੂਰ ਕਰਨ ਲਈ ਸਮੁੱਚੇ ਖਾਲਸਾ ਪੰਥ ਨੂੰ ਹੋਕਾ ਦਿੱਤਾ ਸੀ ਕਿ ਆਓ ਆਪਾਂ ਇਕੱਠੇ ਹੋਈਏ। ਅਤੇ 2 ਸਾਲਾਂ ਤੋਂ ਅਸੀਂ ਪਿੰਡ ਇਸ ਸੰਬੰਧੀ ਲਾਮਬੰਦੀ ਕਰ ਰਹੇ ਸੀਗੇ, ਤੋ ਪੰਥਕ ਅਕਾਲੀ ਲਹਿਰ ਦਾ ਇਹ ਅੱਜ ਇੱਕ ਇਤਿਹਾਸਿਕ ਦਿਨ ਹੈ ਕਿ ਬਹੁਤ ਵੱਡਾ ਅੱਜ ਲਾ ਮਿਸਾਲ ਜਿਹੜਾ ਪੰਥਕ ਇਕੱਠ ਇਹ ਪਹਿਲੀ ਜਿਹੜੀ ਕਾਨਫਰੰਸ ਹੈ ਜਿਹੜੀ ਸ਼ਹੀਦਾਂ ਦੀ ਪਾਵਨ ਧਰਤੀ 'ਤੇ ਇਸ ਜਗ੍ਹਾ 'ਤੇ ਹੋ ਰਹੀ ਹੈ।